निर्मल जोड़ा दी पुस्तक है थ्रीक्यां वाला देव। इउं हुंदियां कलमां दियां कदरां साडे समाज विच जिउंदियां नूं मारन ते मरियां नूं पूजण दी रीत है। किसे लेखक कलाकार दे गुणां दी उसारू आलोचना जां कदर घट हुंदी है, सगों बेलोड़ी नुक्ताचीनी वधेरे। साहित ते कला दे वड्डे वड्डे काग ईरखा दी अग विच अंदरे अंदर सड़दे हुए उत्तों उत्तों बत्ती दे बत्ती दंदां दे हासे दी प्रदर्शनी राही एक दूजे नूं फोकियां वधाइयां दिंदे फिरदे आ। सामने बैठे जिहड़े शख्स दीआं सिफतां दे पुल बन्ने जांदे आ, उहदे अखों ओले हुंदिआं ही अजिही फट्टी पोचदे आ कि सुणन वाला हैरान परेशान रह जांदा। मैं ही मैं दी बीमारी दे शिकार इन्हां घागां दा दुनिया दे किसी हस्पताल विच इलाज होना काफ़ी मुश्किल है। अपने हर काम नूं सच्चा सौदा ते दूजे दे हर काम नूं ठगी ठोरी सिद्ध करन लगे ये एक मिनट लाउंदे है। असल विच सुणन वालियां दी सियाणपी चुप नूं ये सहमती समझ के आपे अपनी वडियाई दी प्रक्रिया विच लीन हो जांदे है। इसे तरह साहित ते सभ्याचार दे खेतर विच बनदे मान सन्मानां नूं अखों परोखे करके सौदेबाजियां दा रुझान साडी रवायत बनदा जा रहा है, जिहड़ा कि आउण वाले समें लई काफ़ी मारू ते खतरनाक साबित होएगा। खैर, समें दी इस मतलबी हनेरी विच बरतानिया दी धरती ते रहिंदा सुखदेव सिंह अटवाल कला कदरदानी दी मिसाल है। बरतानिया वर्गे विकसित मुल्क दी समाजिक आर्थिक राजनीतिक सभ्याचारक ते वपारक पद्धर ते धिर बने उगे पंजाबी वपारी ते उद्योगपति सुखदेव सिंह अटवाल अपने पंजाब दी मिट्टी दी महक नालों टुटिया नहीं, सगों अपने आप नूं पंजाब दे दुखां सुखां नाल जोड़ के रखिया है। उन्हें जलंधर जिले दे उदोपुर पिंड दा जमपल सुखदेव उत्थों दे स्कूल दी चौथी जमात विचे छड़ के सबब नाल बरतानिया पहुँच गया। गलियां ग्राउंडां विच खिद्दो खुंडी ते बांदर किला खेडण दी उम्र च सुखदेव नूं पौंडां दी गिणती दे फिकर चंगे तां नहीं लगे, पर अंदरली गल इह वी सी कि इस उमरे किन्नियां कु नूं मौका मिलदा है इंग्लैंड वर्गे विकसित मुल्क जाण दा। थोड़े समय बाद सुखदेव दा भरा हरदेव वी उहदे नाल जा रलिया। उन्हां नाल चिट्ठियां ते टैलीफोनां राहीं सुखदेव सोखे दी मां प्यार भी दिंदी ते कम करन दी प्रेरणा भी। पिछले चार दहाकियां दी मेहनत अज अजिहा रंग लियाई है कि सोखा अज बरतानिया दा कहिंदा कहाउंदा पंजाबी वपारी है। इंग्लैंड विच किते खेड मेला होवे, साहित्यक जां सभ्याचारक समागम, सोखा सब काम धंदे छड के हाज़र हुंदा। सुखदेव बचपन तो ही देव तरीकियां वाले दे गीतां ते कलियां तो बेहद प्रभावित रहा है। निक्का हुंदा देव तरीकियां वाले दे गीत लोक गथावां रीझ नाल सुनदा, साइकल ते जांदा, पट्ठे वढदा, धारां कढदा, उह गुणगुणाउंदा रहिंदा इन्हां गीतां दीआं लाइनां नूं। उह देव दी कलम तो इन्ना कायल सी वी ते है वी कि देव दा हर गीत किसी भी गाउण वाले ने गाया होवे सांभ के रखदा, भावें लिख के भावें एल पी रिकॉर्ड जां कैसेट दे रूप विच। इंग्लैंड दी धरती ते जाण लग्या होर पता नहीं सोखा कुछ नाल लैके गया जां नहीं, पर देव दे सारे गीत नाल लै गया। परदेसां च रोटी रोजी लई मेहनत भज दौड़ विच उहने अपने कलामई शौक नूं जिउंदा रख्या। उसे तरह देव दे गीतां नूं सुणदा सांभ के रखता। सोखे दी ये शिद्दत उस वक्त होर सफल हो गई जदो इंग्लैंड वसदे पंजाबी साहित प्रेमी जट जंडियाला, अमरजीत जौल, हरदेव सिंह अटवाल, गुरमीत सिंह पूनी, अवतार तारी, विधिपुरिया दे नाल रल के उन्हें देव थ्रीकियां वाले दे नां ते एक संस्था बनाई, देव थ्रीके वाला एप्रीसीएशन सोसाइटी इंग्लैंड। बरतानिया सरकार कोले दी रजिस्ट्रेशन करवाई। सोखा उदोपुरिया रूह दा रज्जिया ते हिम्मती शख्स है,
इंग्लैंड दे डर्बी शहर दे बार बार एक फार्म हाउस है उदा कई एकड़ जमीन विच ते उन्हें एक वड्डा हॉल देव थ्रीकियां वाले दे नां ते बनाया। हुण तक देव दे लिखे सारे पुराने गीत कलियां लोक गथावां उस विच सांभ के रखियां होईयां ने। ਉਹ ਆਖਦਾ ਹੈ ਕਿ ਇਹਨਾਂ ਗੀਤਾਂ 'ਚੋਂ ਮੈਨੂੰ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਦੀ ਝਲਕ ਮਿਲਦੀ ਹੈ। ਮੈਂ ਅਤੇ ਦੇਵ ਜਦੋਂ ਉਸ ਹਾਲ ਵਿੱਚ ਪ੍ਰਵੇਸ਼ ਕੀਤੇ ਤਾਂ ਭਾਵੇਂ ਦੇਵ ਪਹਿਲਾਂ ਵੀ ਇਸ ਹਾਲ 'ਚ ਕਈ ਵਾਰੀ ਗਿਆ ਸੀ ਪਰ ਮੋਹ ਅਤੇ ਖੁਸ਼ੀ ਨਾਲ ਉਹਦੀਆਂ ਅੱਖਾਂ ਭਰ ਆਈਆਂ। ਇਹਦਾ ਦੇਣਾ ਮੈਂ ਕਿੱਥੇ ਦਊਂ, ਲੋਕ ਮਰਨ ਮਗਰੋਂ ਸੰਸਥਾਵਾਂ ਬਣਾਉਂਦੇ ਆ, ਇਹਨੇ ਮਾਂ ਦੇ ਪੁੱਤ ਨੇ ਮੇਰੀ ਉਮਰ ਵਧਾ ਦਿੱਤੀ। ਅਤੇ ਅੱਗੋਂ ਸੌਖਾ ਕਹਿੰਦਾ, ਇਹ ਤਾਂ ਬਾਈ ਮੇਰੇ ਨਿੱਕੇ ਹੁੰਦੇ ਦਾ ਸੁਪਨਾ ਹੈ ਜਿਹੜਾ ਮੈਂ ਪੂਰਾ ਕਰ ਰਿਹਾ। ਦੇਵ ਦੀ ਕਲਮ ਨੇ ਪੰਜਾਬ ਅਤੇ ਪੰਜਾਬੀ ਦਾ ਨਾਂ ਰੌਸ਼ਨ ਕੀਤਾ। ਸਾਡੇ ਲੋਕ ਨਾਇਕਾਂ ਅਤੇ ਲੋਕ ਗਥਾਵਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਦਾ ਸਦਾ ਲਈ ਅਮਰ ਕਰਤਾ। ਸਾਡਾ ਵੀ ਕੋਈ ਫਰਜ਼ ਬਣਦਾ ਹੈ ਕਿ ਇਹਦੀ ਕਲਮ ਦੀ ਕੋਈ ਗੱਲ ਕਰੀਏ। ਪੰਜਾਬ ਤੋਂ ਕੋਈ ਕਲਾਕਾਰ ਇੰਗਲੈਂਡ ਜਾਵੇ, ਉਸ ਹਾਲ ਵਿੱਚ ਮਿੰਟਾਂ ਸਕਿੰਟਾਂ 'ਚ ਸਮਾਗਮ ਰਚਾ ਦਿੰਦਾ ਸੌਖਾ ਉਦੈਪੁਰੀ ਆ। ਉੱਥੇ ਵਸਦੇ ਗੀਤਕਾਰ ਗਾਇਕ ਲੇਖਕ ਸਭ ਇਕੱਠੇ ਕਰਕੇ ਸਮਾਗਮ ਨੂੰ ਯਾਦਗਾਰੀ ਬਣਾ ਦਿੰਦਾ ਹੈ। ਇਸ ਵੱਡੀ ਪ੍ਰਾਪਤੀ ਪਿੱਛੇ ਸੌਖੇ ਦੇ ਪਰਿਵਾਰ ਦਾ ਵੀ ਵੱਡਾ ਯੋਗਦਾਨ ਹੈ। ਉਹਦੀ ਧਰਮ ਪਤਨੀ ਸੁਖਰਾਜ ਮਹਿਮਾਨਾਂ ਨੂੰ ਵੇਖ ਕੇ ਮੱਥੇ ਵੱਟ ਨਹੀਂ ਪਾਉਂਦੀ, ਸਗੋਂ ਉਹਨੂੰ ਚਾਅ ਚੜ੍ਹ ਜਾਂਦਾ ਹੈ ਕਿਉਂਕਿ ਉਹ ਆਪਣੇ ਕੰਤ ਦੀ ਨਿਆਰੀ ਅਤੇ ਸੁੱਚੀ ਸ਼ਿੱਦਤ ਨੂੰ ਜਾਣਦੀ ਹੈ। ਉਹਦੇ ਮਨ ਦੀ ਖੁਸ਼ੀ ਦਾ ਉਹਨੂੰ ਪਤਾ ਹੈ। ਸਿੱਖੀ ਗੁਰਮੁਰਿਆਦਾ ਵਿੱਚ ਅਤੁੱਟ ਵਿਸ਼ਵਾਸ ਰੱਖਣ ਵਾਲੀ ਸਰਦਾਰਨੀ ਸੁਖਰਾਜ ਕੌਰ ਨੇ ਆਪਣੇ ਘਰ ਨੂੰ ਇੰਨੇ ਸਲੀਕੇ ਨਾਲ ਸਜਾਇਆ ਸੁਆਰਿਆ ਹੈ ਕਿ ਇੱਕ ਵਾਰ ਤਾਂ ਇਉਂ ਲੱਗਾ ਜਿਵੇਂ ਪੰਜਾਬ ਦੇ ਕਿਸੇ ਪਿੰਡ ਦੇ ਘਰ 'ਚ ਆ ਗਏ ਹੋਈਏ। ਘਰ ਵਿੱਚ ਗੁਰੂ ਸਾਹਿਬਾਨਾਂ ਅਤੇ ਗੁਰਧਾਮਾਂ ਦੀਆਂ ਤਸਵੀਰਾਂ, ਸਿੱਖ ਧਰਮ ਨਾਲ ਸੰਬੰਧਿਤ ਕਿਤਾਬਾਂ, ਰਸਾਲੇ, ਸਵੇਰੇ ਸ਼ਾਮ ਗੁਰਬਾਣੀ ਦੇ ਨਾਲ ਨਾਲ ਕੀਰਤਨ ਸੁਣਨਾ ਇਸ ਪਰਿਵਾਰ ਦੀ ਸੱਚੀ ਸਿੱਖੀ ਸੇਵਕੀ ਨੂੰ ਉਜਾਗਰ ਕਰਦਾ ਹੈ। ਸਰਦਾਰਨੀ ਸੁਖਰਾਜ ਕੌਰ ਘਰ ਅਤੇ ਵਪਾਰ ਦੀ ਹਰ ਪ੍ਰਾਪਤੀ 'ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਲੀ ਨਿਮਰ ਸ਼ਖਸੀਅਤ ਹੈ, ਜਿਸ ਲਈ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ ਅਤੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਜ਼ਿੰਦਗੀ ਦੀ ਸੱਚਾਈ ਹੈ। ਇਸੇ ਸੱਚਾਈ ਦੇ ਬਾਣੀ ਵਿੱਚ ਇਹ ਪਰਿਵਾਰ ਸ਼ਾਦੀ ਸਾਦੀ ਅਤੇ ਖੁਸ਼ਹਾਲ ਜ਼ਿੰਦਗੀ ਜਿਉਂ ਰਿਹਾ ਹੈ। ਸੌਖੇ ਨੇ ਦੇਵ ਤਰੀਕਿਆਂ ਵਾਲੇ ਦੇ 'ਤੇ ਇੱਕ ਟੈਲੀਫਿਲਮ ਵੀ ਬਣਾਈ ਹੈ। ਇਸ ਸੰਸਥਾ ਵੱਲੋਂ ਕੀਤੇ ਹਰ ਸਮਾਗਮ ਦੀ ਵੀਡੀਓਗ੍ਰਾਫੀ ਦੇਖ ਕੇ ਹਰ ਆਉਣ ਜਾਣ ਵਾਲੇ ਪੰਜਾਬੀ ਨੂੰ ਚਾਅ ਚੜ੍ਹ ਜਾਂਦਾ ਹੈ। ਸੌਖੇ ਦੇ ਕੰਮ 'ਤੇ ਖੁਸ਼ੀ ਹੁੰਦੀ ਹੈ। ਵਪਾਰਕ ਅਤੇ ਉਦਯੋਗਿਕ ਜ਼ਿੰਦਗੀ ਦੇ ਨਾਲ ਨਾਲ ਸੌਖਾ ਆਪਣੀ ਰੂਹ ਦੇ ਰੱਜ ਲਈ ਸਾਹਿਤਕ ਅਤੇ ਸੱਭਿਆਚਾਰਕ ਸਮਾਗਮਾਂ ਨਾਲ ਜੁੜਿਆ ਹੋਇਆ। ਅਨੇਕਾਂ ਪੰਜਾਬੀ ਸੰਸਥਾਵਾਂ ਵੱਲੋਂ ਸੌਖੇ ਦੇ ਉੱਦਮਾਂ ਦਾ ਮਾਣ ਸਨਮਾਨ ਕੀਤਾ ਗਿਆ। ਦੇਵ ਦੀ ਕਲਮ ਤੋਂ ਪ੍ਰਭਾਵਿਤ ਹੋ ਕੇ ਸੌਖੇ ਨੇ ਕਈ ਗੀਤ ਆਪ ਵੀ ਲਿਖੇ ਜਿਨ੍ਹਾਂ ਨੂੰ ਪੰਜਾਬੀ ਦੇ ਨਾਮਵਰ ਗਾਇਕਾਂ ਨੇ ਗਾਇਆ, ਜਿਨ੍ਹਾਂ ਵਿੱਚ ਸੁਰਿੰਦਰ ਛਿੰਦਾ, ਸੁਖਵਿੰਦਰ ਸੁੱਖੀ, ਕਰਤਾਰ ਰਮਲਾ, ਮਨਜੀਤ ਕੌਰ ਸਮੇਤ ਕਈ ਗਾਇਕ ਸ਼ਾਮਲ ਹਨ। ਆਪਣੇ ਪਿੰਡ ਦੀਆਂ ਸਮਾਜਿਕ, ਧਾਰਮਿਕ, ਖੇਡਾਂ ਅਤੇ ਵਿੱਦਿਅਕ ਗਤੀਵਿਧੀਆਂ ਦੇ ਉਸਰੇਵੇਂ ਲਈ ਉਹ ਬਣਦਾ ਵਿੱਤੀ ਯੋਗਦਾਨ ਪਾਉਂਦਾ ਹੈ। ਜ਼ਿੰਦਗੀ 'ਚ ਹਰ ਪਾਸਿਓਂ ਸੰਤੁਸ਼ਟ ਸੌਖੇ ਨੂੰ ਜ਼ਿੰਦਗੀ 'ਚ ਇੱਕ ਹੀ ਝੋਰ ਹੈ ਕਿ ਅੱਜ ਉਹਨੂੰ ਵੇ ਸੌਖਿਆ ਕਹਿ ਕੇ ਬੁਲਾਉਣ ਵਾਲੀ ਮਾਂ ਨਹੀਂ ਰਹੀ। ਜਦੋਂ ਮਾਂ ਦੀ ਯਾਦ ਆਉਂਦੀ ਹੈ ਤਾਂ ਉਹ ਬਰਤਾਨੀਆ 'ਚ ਬੈਠਾ ਦੇਵ ਦਾ ਲਿਖਿਆ ਅਤੇ ਕੁਲਦੀਪ ਮਾਣਕ ਦਾ ਗਾਇਆ ਗੀਤ ਮਾਂ ਹੁੰਦੀ ਏ ਮਾਂ ਲਾ ਕੇ ਅੱਖਾਂ ਬੰਦ ਕਰਕੇ ਖਿਆਲੀ ਖਿਆਲੀ ਪਹੁੰਚ ਜਾਂਦਾ ਉਦੋਪੁਰ ਦੀਆਂ ਗੋਲੀਆਂ 'ਚ ਮਾਂ ਨੂੰ ਲੱਭਦਾ ਉਦੋਪੁਰ ਦੀਆਂ ਗਲੀਆਂ 'ਚ ਮਾਂ ਨੂੰ ਲੱਭਦਾ। ਸੁਖਦੇਵ ਦਾ ਮੰਨਣਾ ਹੈ ਕਿ ਆਪਣੀ ਮਿੱਟੀ ਆਪਣੇ ਵਤਨ ਨਾਲੋਂ ਟੁੱਟ ਕੇ ਬੰਦਾ ਮਾਂ ਬਾਪ ਦੇ ਹੁੰਦਿਆਂ ਹੀ ਯਤੀਮ ਹੋ ਜਾਂਦਾ ਹੈ। ਕੰਮ ਕਾਰ ਜਿੱਥੇ ਜੀ ਚਾਹੇ ਕਰੇ ਪਰ ਆਪਣੀ ਸੋਚ ਅਤੇ ਪ੍ਰਵਿਰਤੀਆਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜ ਕੇ ਜੋ ਸਕੂਨ ਮਿਲਦਾ ਉਹ ਕਿਸੇ ਵੀ ਐਸ਼ ਪ੍ਰਸਤੀ 'ਚ ਨਹੀਂ ਮਿਲਦਾ। ਸੌਖਾ ਆਖਦਾ ਹੈ ਕਿ ਦੇਵ ਬਾਈ ਦੇ ਗੀਤਾਂ ਵਿੱਚ ਹੱਸਦਾ ਖੇਡਦਾ ਪੰਜਾਬ ਨਜ਼ਰ ਆਉਂਦਾ ਹੈ। ਇਹ ਗੀਤ ਆਉਣ ਵਾਲੀਆਂ ਪੀੜ੍ਹੀਆਂ ਲਈ ਕਿਸੇ ਲਾਇਬ੍ਰੇਰੀ ਜਾਂ ਸੰਗੀਤ ਦੇ ਮਿਊਜ਼ੀਅਮ ਵਿੱਚ ਰੱਖਣੇ ਜ਼ਰੂਰੀ ਹਨ
ਤਾਂ ਕਿ ਅਸੀਂ ਬੱਚਿਆਂ ਨੂੰ ਦੱਸ ਸਕੀਏ ਕਿ ਪੰਜਾਬ ਇਸ ਤਰ੍ਹਾਂ ਦੀ ਅਮੀਰ ਵਿਰਾਸਤ ਦਾ ਮਾਲਕ ਹੈ। ਨਵੇਂ ਗੀਤਕਾਰਾਂ ਅਤੇ ਗਾਇਕਾਂ ਵੱਲੋਂ ਪੈਸੇ ਅਤੇ ਸ਼ੋਹਰਤ ਲਈ ਪੰਜਾਬੀਅਤ ਦੇ ਨਕਸ਼ ਨੁਹਾਰਾਂ ਨੂੰ ਗੰਧਲਾ ਕਰਕੇ ਪੇਸ਼ ਕਰਨ 'ਤੇ ਸੋਖੇ ਦਾ ਮਨ ਕਾਫੀ ਦੁਖੀ ਹੁੰਦਾ ਹੈ। ਇਸੇ ਲਈ ਉਹ ਚੰਗੀ ਅਤੇ ਸੁਥਰੀ ਗੀਤਕਾਰੀ ਦੀ ਸੰਭਾਲ ਦੇ ਹੰਭਲੇ ਵਿੱਚ ਹੈ। ਦੇਵ ਤਰੀਕੇ ਅਤੇ ਕੁਲਦੀਪ ਮਾਣਕ ਦੀ ਮਿਲਣੀ। ਦੇਵ ਦੇ ਲਿਖੇ ਗੀਤ ਅਨੇਕਾਂ ਕਲਾਕਾਰਾਂ ਨੇ ਗਾਏ ਹੈ ਅਤੇ ਮਾਣਕ ਨੇ ਹੋਰ ਵੀ ਗੀਤਕਾਰਾਂ ਦੇ ਗੀਤ ਆਪਣੀ ਆਵਾਜ਼ 'ਚ ਗਾਏ ਨੇ। ਗੀਤ ਮਸ਼ਹੂਰ ਵੀ ਬਹੁਤ ਹੋਏ, ਪਰ ਲੱਗਦਾ ਇੰਝ ਹੀ ਹੈ ਕਿ ਦੇਵ ਦੀ ਲਿਖਤ ਸਿਰਫ ਕੁਲਦੀਪ ਮਾਣਕ ਲਈ ਹੀ ਹੋਵੇ ਅਤੇ ਕੁਲਦੀਪ ਮਾਣਕ ਦੀ ਆਵਾਜ਼ ਸਿਰਫ ਦੇਵ ਦੀਆਂ ਲਿਖਤਾਂ ਲਈ। ਇਹਨਾਂ ਦੋਵਾਂ ਦੇ ਸੁਮੇਲ ਨੇ ਲੋਕ ਮਨਾਂ ਦੇ ਰੱਜ ਕੇ ਰਾਜ ਕੀਤਾ, ਕਰ ਵੀ ਰਹੇ ਨੇ ਅਤੇ ਕਰਨਗੇ ਵੀ। 70ਵਿਆਂ ਦੇ ਨੇੜੇ ਤੇੜੇ ਦੇਵ ਸਰਕਾਰੀ ਸਕੂਲ ਗਿਆਸਪੁਰੇ ਪੜ੍ਹਾਉਂਦਾ ਸੀ। ਗੀਤ ਲਿਖਣ ਦਾ ਸ਼ੌਕ ਸਿਖਰ 'ਤੇ ਸੀ। ਦੂਜਿਆਂ ਦੇ ਚੰਗੇ ਗੀਤ ਸੁਣ ਕੇ ਦੇਵ ਆਨੰਦ ਵੀ ਲੈਂਦਾ। ਉਹਨਾਂ ਦਿਨਾਂ 'ਚ ਮੁਹੰਮਦ ਸਦੀਕ ਹੋਰਾਂ ਦੇ ਗੀਤ ਆਮ ਵੱਜਦੇ ਸੀ। ਦੇਵ ਦੇ ਮਨ ਵਿੱਚ ਆਪਣੇ ਗੀਤਾਂ ਰਾਹੀਂ ਵਾਹਵਾ ਖੱਟਣ ਦਾ ਸੁਪਨਾ ਪੂਰੀ ਤਰ੍ਹਾਂ ਜਵਾਨ ਹੋ ਚੁੱਕਿਆ ਸੀ। ਇਸੇ ਲਈ ਉਹਨੂੰ ਆਪਣੇ ਗੀਤਾਂ ਲਈ ਢੁੱਕਵੀਂ ਆਵਾਜ਼ ਦੀ ਤਲਾਸ਼ ਸੀ। ਆਵਾਜ਼ ਵੀ ਵਿਲੱਖਣ ਚਾਹੀਦੀ ਸੀ, ਕਿਉਂਕਿ ਉਹਦੀਆਂ ਲਿਖਤਾਂ ਹਕੀਕੀ ਇਸ਼ਕ ਜਾਂ ਫਿਰ ਲੋਕ ਨਾਇਕਾਂ ਦੇ ਆਲੇ ਦੁਆਲੇ ਘੁੰਮਦੀਆਂ ਸਨ। ਇਸ ਸਮੇਂ ਕੁਲਦੀਪ ਮਾਣਕ ਜਲਾਲ ਤੋਂ ਆ ਕੇ ਲੁਧਿਆਣੇ ਰਹਿਣ ਲੱਗ ਪਿਆ ਸੀ। ਇੱਧਰੋਂ ਉੱਧਰੋਂ ਫਿਰਦਾ ਤੁਰਦਾ ਮਾਣਕ ਪ੍ਰਕਾਸ਼ ਸੋਢੀ ਨਾਲ ਜੋੜੀ ਬਣਾ ਕੇ ਗਾਉਣ ਲੱਗ ਪਿਆ। ਰਹਿੰਦਾ ਉਹ ਕਦੇ ਨਰਿੰਦਰ ਬੀਬਾ ਦੇ ਘਰ, ਕਦੇ ਹਰਚਰਨ ਗਰੇਵਾਲ ਕੋਲ। ਦੇਵ ਹਰ ਰੋਜ਼ ਸ਼ਾਮ ਨੂੰ ਲੁਧਿਆਣੇ ਦੇ ਬੱਸ ਅੱਡੇ ਦੁਆਲੇ ਗਾਉਣ ਵਾਲਿਆਂ ਦੇ ਦਫ਼ਤਰਾਂ 'ਚ ਮਟਰ ਗਸ਼ਤੀ ਕਰਦਾ ਰਹਿੰਦਾ। ਜੇ ਕੋਈ ਗਾਉਣ ਵਾਲਾ ਮਿਲ ਜੇ ਤਾਂ ਗੱਲਾਂ ਬਾਤਾਂ ਹੋ ਜਾਂਦੀਆਂ, ਗੀਤਾਂ ਬਾਰੇ ਗੱਲ ਚੱਲਦੀ, ਪਰ ਦੇਵ ਦਾ ਦਿਲ ਨਾ ਖੜਦਾ। ਬੱਸ ਅੱਡੇ ਤੋਂ ਘਰ ਦੇ ਰਸਤੇ ਵਿੱਚ ਆਉਂਦੇ ਠੇਕੇ ਤੋਂ ਗੁਲਾਬੀ ਜਿਹਾ ਹੋ ਕੇ ਘਰੇ ਮੁੜ ਜਾਂਦਾ। ਬੱਸ ਅੱਡੇ ਕੋਲ ਇੱਕ ਦਿਨ ਕੁਲਦੀਪ ਮਾਣਕ ਮਿਲ ਗਿਆ। ਮਾਣਕ ਨੂੰ ਇੱਕ ਦੋ ਸਟੇਜਾਂ 'ਤੇ ਦੇਵ ਨੇ ਸੁਣਿਆ ਸੀ। ਇੱਕ ਅੱਧਾ ਗੀਤ ਗਾਉਂਦੇ ਨੂੰ ਆਵਾਜ਼ ਚੰਗੀ ਸੀ। ਈਸੇਵਾਲ ਦੇ ਮਾਸਟਰ ਗੁਰਦਿਆਲ ਸਿੰਘ ਨੇ ਦੇਵ ਕੋਲ ਪਹਿਲਾਂ ਗੱਲ ਵੀ ਕੀਤੀ ਸੀ ਮਾਣਕ ਬਾਰੇ। ਦੇਵ ਨੂੰ ਇੱਕਦਮ ਯਾਦ ਆ ਗਿਆ, ਆਥਣ ਦਾ ਟਾਈਮ ਸੀ, ਦੋਵੇਂ ਪਿਆਕੜ ਸੀ ਅਤੇ ਪਿਆਕੜਾਂ ਲਈ ਸੋਮੇ ਦਾ ਢਾਬਾ ਬੜਾ ਢੁੱਕਵਾਂ ਹੁੰਦਾ ਸੀ, ਜਿੱਥੇ ਕਲਾਕਾਰਾਂ ਸਾਹਿਤਕਾਰਾਂ ਦੀਆਂ ਮਹਿਫਲਾਂ ਅਕਸਰ ਹੀ ਜੁੜਦੀਆਂ। ਅਧੀਆ ਪਤਾ ਨਹੀਂ ਦੇਵ ਨੇ ਲਿਆ, ਪਤਾ ਨਹੀਂ ਮਾਣਕ ਨੇ, ਇਹ ਦੋਵਾਂ ਨੂੰ ਯਾਦ ਨਹੀਂ, ਬਸ ਬਹਿ ਗਏ ਪੀਣ। ਗੱਲਾਂ 'ਚੋਂ ਗੱਲਾਂ ਨਿਕਲਦੀਆਂ ਗਈਆਂ। ਮਾਣਕ ਦਾ ਪਿੰਡ ਜਲਾਲ ਬਠਿੰਡੇ ਜ਼ਿਲ੍ਹੇ 'ਚ ਅਤੇ ਨਾਲ ਦੇ ਪਿੰਡ ਭਾਈ ਕੇ ਦਿਆਲਪੁਰੇ ਦੇਵ ਦੇ ਨਾਨਕੇ। ਰਿਸ਼ਤੇਦਾਰੀ ਦਾ ਨਿੱਘ ਵੀ ਆਉਣ ਲੱਗ ਪਿਆ। ਦੇਵ ਆਖੇ ਤੇਰੀ ਆਵਾਜ਼ ਕਮਾਲ ਹੈ ਮਾਣਕਾ, ਅਤੇ ਮਾਣਕ ਆਖੇ ਤੇਰੇ ਗੀਤ ਤਾਂ ਬਸ ਸੋਨਾ ਨੇ ਸੋਨਾ। ਮੇਲ ਜੋਲ ਵੱਧ ਗਿਆ ਦੋਵਾਂ ਦਾ। ਗੀਤ ਸੰਗੀਤ ਆਵਾਜ਼ ਅੰਦਾਜ਼ ਦੀਆਂ ਗੱਲਾਂ ਹੋਰ ਗੂੜੀਆਂ ਹੁੰਦੀਆਂ ਗਈਆਂ। ਦੇਵ ਨੇ ਮਾਣਕ ਦੀ ਗੱਲ HMV ਕੰਪਨੀ ਨਾਲ ਚਲਾਈ। ਕੰਪਨੀ ਦੇ ਮੈਨੇਜਰ ਸੰਤ ਰਾਮ ਹੋਰਾਂ ਰਾਹੀਂ ਗੱਲ ਫਿੱਟ ਹੋ ਗਈ। ਦੇਵ ਦੇ ਲਿਖੇ 4 ਗੀਤ ਮਾਣਕ ਦੀ ਆਵਾਜ਼ ਵਿੱਚ HMV ਕੰਪਨੀ ਨੇ LP ਰਿਕਾਰਡ 'ਤੇ ਕੀਤੇ। ਕਹੇ ਰਸਾਲੂ ਰਾਣੀਏ ਘੁੰਡ ਮੂੰਹ ਤੋਂ ਲਾਹ ਦੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਰਾਹ ਦੇ ਵਿੱਚ ਬੈਠੀ ਹੋਈ ਹੋਣੀ ਤਾਣ ਕੇ। ਤੇਰੀ ਖਾਤਰ ਹੀਰੇ ਛੱਡਿਆ ਤਖ਼ਤ ਹਜ਼ਾਰੇ ਨੂੰ, ਪੁੱਤਰ ਚੌਧਰੀਆਂ ਦਾ ਬੇਲੀ ਵਾਂਗੂ ਚਾਰੇ। ਆਖੇ ਅਕਬਰ ਬਾਦਸ਼ਾਹ ਸਦ ਜੈਮਲ ਨੂੰ ਦਰਬਾਰ। ਦੋ ਗਾਣਿਆਂ ਦੇ ਮੌਸਮ ਵਿੱਚ ਇਹਨਾਂ 4 ਸੋਲੋ ਗੀਤਾਂ ਨੇ ਵਿਲੱਖਣਤਾ ਕਰਕੇ ਮਾਣਕ ਅਤੇ ਦੇਵ ਦੀ ਪਹਿਚਾਣ ਬਣਾ ਦਿੱਤੀ। ਹੋਰ ਕੰਮ ਕਰਨ ਦਾ ਹੌਸਲਾ ਮਿਲ ਗਿਆ। ਥੋੜ੍ਹੇ ਸਮੇਂ ਬਾਅਦ HMV ਵੱਲੋਂ ਦੇਵ ਦੀਆਂ ਲੋਕ ਗਾਥਾਵਾਂ ਮਾਣਕ ਦੀ ਆਵਾਜ਼ 'ਚ ਰਿਕਾਰਡ ਕਰਕੇ LP ਤਿਆਰ ਤਾਂ ਕਰ ਲਿਆ, ਪਰ ਜ਼ਹੀਰ ਸਾਹਿਬ ਇਹਨੂੰ ਮਾਰਕੀਟ 'ਚ ਭੇਜਣ ਤੋਂ ਡਰਦੇ ਸੀ। ਉਹ ਸੋਚਦੇ ਸਨ ਕਿ ਵੱਖਰੇ ਜਿਹੇ ਗੀਤ ਹੈ, ਕਿਤੇ ਕੰਮ ਫਲੋਪ ਨਾ ਹੋ ਜੇ। ਰਿਕਾਰਡ ਕਰਨ ਤੋਂ ਬਾਅਦ ਸਾਲ ਭਰ ਜ਼ਹੀਰ ਸਾਹਿਬ ਲਾਰੇ ਲੱਪੇ ਲਾਉਂਦੇ ਰਹੇ। ਮਾਣਕ ਅਤੇ ਦੇਵ ਪਰੇਸ਼ਾਨ ਹੋਏ ਫਿਰ। ਬਥੇਰੇ ਮਿਹਨਤ ਤਰਲੇ ਕੀਤੇ ਵੀ ਕਰ ਦਿਓ ਰਿਲੀਜ਼, ਪਰ ਕੰਪਨੀ ਡਰਦੀ ਬਹੁਤ ਸੀ,
खतरा मुल लैण तो, क्योंकि रिकॉर्ड चले चाहे ना चले कलाकार ते गीतकार नूं मुआवजा तो देना पैना सी। हंभ हार के देव ते माणक ने कंपनी नूं लिखती रूप च सहमति दित्ती भी जे ये रिकॉर्ड ना चलिया तां उह मुआवजा नहीं लैणगे। चलो कंपनी ने रिकॉर्ड मार्केट च भेजता। पहलां नालों टुणकवीं आवाज़, नवांपन, लोक गाथावां दा रस तड़थली मचाती इस रिकॉर्ड ने। छेती कर सरवण पुत्रा पानी पिला दे ओए, तेरे टिले तो सूरत दींदी है हीर दी, ओला वेख गोरखा उड़दी आ फुलकारी। एक तो वध के एक चारे पासे माणक माणक देव देव हो गई। माणक थरीके रहन लग पिया, परिवार की सांझ पकेरी हुंदी गई, दोस्ती का निग ते रोशनी हर पल वधदा ही गया। माणक की घरवाली सरबजीत ते बेबे प्रीतम कौर मावां धीआं वांगू वरतदियां ने अज तक। जदों कुलदीप माणक दे माता जी सुरगवास होए तां देव दे अंदरले दर्द चों उठियां चीसां गीत दा रूप धारण कर गईआं, जिहड़ा गीत कुल दुनिया दीआं मावां दी ममता दे सत्कार दी शाहकार वनगी हो निबड़िया। रब्बा देव करे अरजोई, बच्चियां दी मां मरे ना कोई, खो लैंदे टुक कां ओए दुनिया वालियो, मां हुंदी ऐ मां ओ दुनिया वालियो, मां है रब दा नां ओए दुनिया वालियो। दोहां परिवारां च अंतां दा प्यार है, दुख दे सुख दे एक दूजे दे हामी धिर बणदे हन। माणक ते देव दी वड्डी सिफत ए ओ है कि दोवें ना तां किसे नूं माड़ा बोलण ना उच्चा बोलण, किसे दी कही गल सुण के एकदम भड़कदे नहीं। लोकां दीआं लाऊ लूतियां दा इहनां ते कोई असर नहीं हुंदा। आपदे मन दे मौजी है दोवें जणे, यारी ला के पिछे नहीं हटदे। रब इहनां दी यारी नूं इसे तरहां खेड़े बख्शे। सातवां भाग, बंदा तां रब वर्गा जे पीवे ना। देव विचले गुण ते उहदी मिहनत लगन दे नाल नाल उहदी अज तक दी प्राप्ति पिछे उहदी जीवन साथन प्रीतम कौर दा वड्डा योगदान है, जिन्हें जिंदगी दे चंगे माड़े पलां विचों दा साथ दित्ता, हल्लाशेरी दित्ती, होर अगे वधण दी प्रेरणा दित्ती, दुख सुख हस हस के लंघाया। मैं जदों भी देव दे घरे जांदा जां बेबे नूं किते मिलदा, मैं आखदा बेबे तेरे नाल गल्लां करनियां किताब च लिखण वास्ते, ते उहने अगों मैनूं टाल देना, वे रहण दे मुंडिया मैं की गल्लां करूं हुण, गल्लां नूं एक ही बथेरा साडे घर च, इहदे नाल करी चल जिन्नियां मर्जी गल्लां। बेबे मेरे विच दी बापू देव नूं मिठी जी मशकरी कर जांदी, लै बेबे एवें ना बापू नूं ऐं कहा कर, इह तां आप नहीं बाला बोलदा। मेरी गल नूं विचे टोकदे होए बेबे बोलदी, बोलदा नहीं इह, आ हुण कोई मास्टर नहीं आके बह जाए कोले, देखी किवें रेडियो वांगू तरह तरह के टेशन लाउंदा, चुप कर गया तां कह दी, जां आपदे अरगे चार प्याकड़ आ जाण देखी किवें स्पीकर वांगू खड़कदा। कहिंदी कहिंदी बेबे मिनी जी हासी हस जांदी। कई बार उहने मैनूं ऐं टाल दित्ता। देव ने भी बथेरा किया भी निर्मल नू दिल दी गल दस दे, अखबार च छाप दो नाले किताब च लिख दो, तेरे मन दा भार हल्का हो जू। बेबे ने फिर अगों पै जाना, नहीं मैनू नहीं लोड़ मन दा भार हल्का करन दी, नाले मैनू की दुख है भी मैं रौला पाई जावां। फिर मैं कहना बेबे गल दुख दी नहीं, गल तां ये है कि जो भी तेरे दिल च विचार है बापू बारे मैनू दस, मैं लोगों नू दसूं। इन्ने नाल बेबे खिज जांदे, पट मेली पैणिया शर्म नहीं आउंदी है गल्लां करदे नू, अन्ना जुलाहा मां नाल मशकरियां। तीन जवाक जमते, अजे इहनू मेरे विचार दा नहीं पता, हुण तां सिवियां च लत्तां है। रब एवें हसदे खेडदियां नू लै जाए, बस भाई मैं तां खुश हाँ। बस बेबे आई टाल मटोल कर दिंदी। इंग्लैंड विच वी मैं ते देव कई दिन इकट्ठे रहे, बेबे नाल सी पर गल कोई नहीं करदी। इत्थे भी घरे गए नूं चाह पानी पिया के झिड़क दिंदी, पर मैं एक दो गल्लां जरूर करनियां चाहुंदा सी। वैसे भी मैं जिन्नी वार देव दे घरे गया वो गुलाबी रंग च ही मिलिया,
ਖਿੜਿਆ ਹੋਇਆ। ਉਸ ਸਮੇਂ ਗੱਲ ਤਾਂ ਦੇਵ ਨਾਲ ਕਰਨੀ ਔਖੀ ਹੁੰਦੀ, ਬੇਬੇ ਨਾਲ ਤਾਂ ਅਗਾਂਹ ਦੀ ਗੱਲ ਸੀ। ਮੇਰੀ ਚੰਗੀ ਕਿਸਮਤ ਨੂੰ ਇੱਕ ਦਿਨ ਦੇਵ ਠੀਕ ਠਾਕ ਬੈਠਾ ਅਖਬਾਰ ਪੜ੍ਹਦਾ ਸੀ। ਮੈਂ ਗਿਆ, ਵਧੀਆ ਗੱਲਾਂ ਬਾਤਾਂ ਦਾ ਮਾਹੌਲ ਬਣਿਆ। ਗੱਲ ਸ਼ੁਰੂ ਹੁੰਦਿਆਂ ਹੀ ਸਾਬਕਾ ਪੰਚ ਬਲਵੰਤ ਸਿੰਘ ਦੇ ਨਾਲ ਇੱਕ ਦੋ ਦੋਸਤ ਹੋਰ ਆ ਗਏ। ਬੇਬੇ ਚਾਹ ਲਿਆਈ, ਅਖੇ ਅੰਦਰ ਬੈਠ ਕੇ ਚਾਹ ਪੀਂਦੇ ਹਾਂ। ਮੈਂ ਆਖਿਆ, ਤੁਸੀਂ ਬੈਠੋ ਅੰਦਰ, ਮੈਂ ਤਾਂ ਵਰਾਂਡੇ 'ਚ ਬੈਠ ਕੇ ਚਾਹ ਦਾ ਆਨੰਦ ਮਾਣਦਾ। ਉਹ ਸਾਰੇ ਅੰਦਰ ਬੈਠ ਕੇ ਚਾਹ ਪੀਣ ਲੱਗੇ। ਬੇਬੇ ਮੇਰੇ ਕੋਲ ਬਹਿ ਗਈ। ਮੈਂ ਠੀਕ ਮੌਕਾ ਸਮਝ ਕੇ ਪੁੱਛ ਹੀ ਲਿਆ, ਬੇਬੇ ਇੱਕ ਗੱਲ ਦੱਸ, ਬਈ ਵਿਆਹ ਵੇਲੇ ਤੈਨੂੰ ਪਤਾ ਸੀ ਬਈ ਇਹ ਗੀਤਕਾਰ ਹੈ? ਨਾ ਭਾਈ, ਮੇਰੇ ਤਾਂ ਪਰੇਸਤਿਆਂ ਨੂੰ ਵੀ ਨਹੀਂ ਸੀ ਪਤਾ। ਨਾਲੇ ਜਦੋਂ ਮੇਰਾ ਵਿਆਹ ਹੋਇਆ, ਇਹ ਮਾਸਟਰੀ ਦਾ ਕੋਰਸ ਕਰਦਾ ਸੀ ਜਗਰਾਉਂ, ਪੜ੍ਹਾਈ 'ਚ ਖੁੱਬੇ ਰਹਿੰਦੇ, ਦੋ ਤਿੰਨ ਮਹੀਨਿਆਂ ਬਾਅਦ ਘਰ ਆਉਂਦੇ ਸੀ। ਤੇਰੀ ਮੰਜੀ ਤਾਂ ਫਿਰ ਸੱਸ ਕੋਲ ਹੁੰਦੀ ਹੋਊ ਬੇਬੇ, ਮੈਂ ਮਜ਼ਾਕ 'ਚ ਕਿਹਾ। ਸੱਸ ਮੇਰੀ ਭਾਈ ਸੱਸਾਂ ਵਰਗੀ ਨਹੀਂ ਸੀ ਨਿਰਮਲਾ, ਉਹ ਤਾਂ ਦੇਵੀ ਸੀ, ਸੌਂ ਗਊ ਦੀ ਬਾਲੀ, ਉਹ ਚੰਗੀ ਸੀ। ਮਾਵਾਂ ਤੋਂ ਵੱਧ ਪਿਆਰ ਦਿੱਤਾ ਮੈਨੂੰ ਉਹਨੇ, ਮਾਪੇ ਚੇਤੇ ਨਹੀਂ ਆਉਣ ਦਿੱਤੇ, ਅਤੇ ਇਹਨਾਂ ਦਾ ਬਾਪ ਤਾਂ ਉਦੋਂ ਵੀ ਚੰਗਾ, ਉਹਨਾਂ ਦਾ ਦੇਣਾ ਨਹੀਂ ਮੈਂ ਦੇ ਸਕਦੀ। ਕੋਰਸ ਪੂਰਾ ਕਰਕੇ ਮਾਸਟਰ ਲੱਗ ਗਏ ਲੁਧਿਆਣੇ, ਨਾਲੇ ਗਾਉਣ ਵਾਲਿਆਂ ਨਾਲ ਤੁਰੇ ਫਿਰਨ, ਕਦੇ ਅੱਧੀ ਰਾਤ ਨੂੰ ਆਉਣਾ, ਕਦੇ ਆਉਣਾ ਹੀ ਨਾ। ਪਰ ਬੇਬੇ ਬਾਪੂ ਨੇ ਬਹੁਤ ਕੀਤਾ ਮੇਰਾ, ਉਹਨਾਂ ਦਾ ਦੇਣ ਨਹੀਂ ਮੈਂ ਦੇ ਸਕਦੀ, ਧੀ ਬਣਾ ਕੇ ਰੱਖਿਆ ਮੈਨੂੰ। ਬੇਬੇ ਤੈਨੂੰ ਕਿਵੇਂ ਪਤਾ ਲੱਗਾ ਬਈ ਇਹ ਗੀਤ ਲਿਖਦਾ? ਇਹ ਨਾ ਭਾਈ ਨਿਰਮਲਾ, ਬੈਠਾ ਬੈਠਾ ਉਂਗਲ ਨਾਲ ਕਦੇ ਤਾਂ ਧਰਤੀ 'ਤੇ ਕੁਛ ਲਿਖੀ ਜਾਇਆ ਕਰੇ, ਕਦੇ ਕੰਧਾਂ 'ਤੇ ਲਿਖੀ ਜਾਇਆ ਕਰੇ, ਨਾਲੇ ਹਰ ਵਕਤ ਐਵੇਂ ਸਿਰਜਿਆ ਮਾਰਦੇ ਰਹਿਣ, ਕਦੇ ਅੱਧੀ ਰਾਤ ਨੂੰ ਉੱਠ ਕੇ ਕਾਪੀ ਚੱਕ ਲੈਣ। ਮੈਨੂੰ ਸ਼ੱਕ ਜੀ ਤਾਂ ਸੀ ਵੀ ਕੋਈ ਗੱਲ ਹੈ ਜ਼ਰੂਰ। ਫਿਰ ਸੋਚਦੀ ਵੀ ਭਾਈ ਚੱਲ ਪੀਤੀ ਖਾਧੀ 'ਚ ਇਹੋ ਜਿਹੀਆਂ ਹਰਕਤਾਂ ਕਰਦਾ ਹੋਊ। ਪਹਿਲਾਂ ਤਾਂ ਮੈਂ ਡਰ ਵੀ ਗਈ, ਤੂੰ ਵੀ ਕਹੇਂਗਾ ਕਿਹੋ ਜਿਹੀਆਂ ਗੱਲਾਂ ਕਰਦੀ ਆ ਬੇਬੇ। ਡਰ ਭਾਈ ਨਿਰਮਲਾ, ਮੈਂ ਇਉਂ ਗਈ, ਸਾਡੇ ਪਿੰਡੋਂ ਕੁੜੀ ਵੀ ਆਈ ਸੀ ਭਿੱਖੀ ਕੋਲੇ, ਮੇਰੇ ਵਿਆਹ ਤੋਂ ਸਾਲ ਕੁ ਪਹਿਲਾਂ। ਭਾਈ ਚਾਰਾਂ ਮਹੀਨਿਆਂ ਬਾਅਦ ਪਤਾ ਲੱਗਾ ਵੀ ਮੁੰਡੇ ਨੂੰ ਤਾਂ ਕਸਰ ਹੁੰਦੀ ਆ। ਸੱਚੀ ਗੱਲ ਆ ਭਾਈ, ਜਦੋਂ ਸਿਰਜਿਆ ਮਾਰੇ ਮੇਰਾ ਤਾਂ ਭਾਈ ਅੰਦਰਲਾ ਬਾਲਾ ਹੀ ਡਰੇ। ਬੇਬੇ ਦੀ ਗੱਲ ਸੁਣ ਕੇ ਮੇਰਾ ਇੱਕਦਮ ਹਾਸਾ ਨਿਕਲ ਗਿਆ। ਹੱਸਦਾ ਪਟਮੈਲੀ ਪੈਣਿਆ, ਐਵੇਂ ਨਾ ਜਵਾਕਾਂ ਵਾਲੀ ਗੱਲ ਕਰੀ, ਬਾਹਰ ਰੌਲਾ ਪੈਂਦਾ ਫਿਰੇ, ਆਪਦੇ ਕੋਲ ਰੱਖੀ ਗੱਲ। ਫਿਰ ਇਹਨੇ ਮੈਨੂੰ ਇੱਕ ਦਿਨ ਕਾਪੀ ਤੋਂ ਆਪਦੇ ਲਿਖੇ ਗੀਤ ਪੜ੍ਹ ਕੇ ਸੁਣਾਏ, ਜਿਹੜੇ ਸਿਓੜੇ ਵਾਲੇ ਪੰਡਿਤਾਂ ਦੇ ਮੁੰਡੇ ਪ੍ਰੇਮ ਨੇ ਗਾਏ ਸੀ, ਮੈਨੂੰ ਚੰਗੇ ਲੱਗੇ। ਉਹ ਇੱਕ ਤਾਂ ਸੀ ਵੀ ਆਖੇ ਭਾਬੀ ਤੇਰੀ ਧੌਣ ਦੇ ਉੱਤੇ ਪਤਾ ਨਹੀਂ ਕੀ ਸੀ ਅੱਗੇ ਵੀ ਗੁੱਤਮੇਲ ਦੀ ਸੱਪ ਵਾਂਗੂ, ਅਤੇ ਇੱਕ ਹੋਰ ਰੱਖੇ ਕੁੜੀਏ ਹੌਲੀ ਹੌਲੀ ਨੱਚ ਗੁੱਤ ਗਿੱਟਿਆਂ 'ਚ ਵੱਜੂਗੀ। ਭਾਈ ਮੈਨੂੰ ਬਹੁਤ ਚੰਗੇ ਲੱਗੇ, ਨਾਲੇ ਇਹਨਾਂ ਦਾ ਨਾਂ ਵਿੱਚ ਬੋਲੇ ਦੇਵ, ਮੈਂ ਵੀ ਖੁਸ਼ ਹੋ ਗਈ। ਮੇਰੀ ਸੱਸ ਅਤੇ ਸਹੁਰਾ ਤਾਂ ਫੁੱਲੇ ਨਾ ਸਮਾਉਣ, ਜਾਣੀ ਭਾਈ ਅਸੀਂ ਤਾਂ ਸਾਰਾ ਟੱਬਰ ਖੁਸ਼ ਹੋਏ ਫਿਰੀਏ। ਬਾਪੂ ਦੇ ਯਾਰ ਬੇਲੀ ਜਾਂ ਗਾਉਣ ਵਾਲੇ ਆਉਂਦੇ ਜਾਂਦੇ ਹੋਣਗੇ ਘਰੇ? ਬਥੇਰੇ, ਕੀ ਪੁੱਛਦਾ ਭਾਈ, ਤਾਂ ਲੱਗਿਆ ਰਹਿੰਦਾ ਸੀ। ਇੱਕ ਉੱਠ ਕੇ ਗਿਆ, ਦੋ ਆ ਗਏ, ਦੋ ਗਏ, ਚਾਰ ਆ ਗਏ। ਚਾਹ ਦਾ ਪਤੀਲਾ ਚੁੱਲ੍ਹੇ 'ਤੇ ਹੀ ਰਹਿੰਦਾ ਸੀ, ਆਥਣੇ ਫਿਰ ਬੋਤਲਾਂ ਖੋਲ੍ਹ ਲੈਂਦੇ ਸੀ, ਬਸ ਆਹੀ ਗੱਲ ਮਾੜੀ ਲੱਗਦੀ ਸੀ ਇਹਦੀ। ਚੱਲ ਭਾਈ ਨਿਰਮਲਾ, ਆਪਦੇ ਘਰ ਬੰਦਾ ਇਕੱਲਾ ਬਹਿ ਕੇ ਪੀ ਲਏ, ਕੋਈ ਦੁੱਖ ਨਹੀਂ। ਵੀਹ ਲਗੌੜਾਂ ਨੂੰ ਨਾਲ ਪਿਆਉਣੀ, ਫਿਰ ਅਖੇ ਮਨ ਬਣਾਓ ਇਹਨਾਂ ਵਾਸਤੇ। ਜਵਾਕ ਛੋਟੇ ਸੀ ਤਿੰਨੇ, ਔਖਾ ਤਾਂ ਭਾਈ ਹੁੰਦਾ ਹੀ ਹੈ, ਪਰ ਮੈਂ ਸਿਦਕ ਨਹੀਂ ਹਾਰਿਆ, ਜਿਵੇਂ ਕਹਿੰਦਾ ਕਰੀ ਜਾਂਦੀ ਸੀ। ਗੁੱਸਾ ਤਾਂ ਅੰਦਰੋਂ ਅੰਦਰੀ ਬਲਾਂ ਹੀ ਆਉਂਦਾ, ਕਦੇ ਕਦੇ ਜੀ ਵੀ ਕਰਦਾ ਵੀ ਛੱਡ ਕੇ ਜਵਾਕ ਤੁਰ ਜਾ ਪੇਕੇ, ਆਪੇ ਪਤਾ ਲੱਗੂ ਕਿਵੇਂ ਪਕਾਈਦਾ ਮਨ ਅਤੇ ਸਾਂਭੀ ਦੇ ਆ ਜਵਾਕ। ਕੀ ਦੱਸਾਂ ਭਾਈ, ਜਿਹੜਾ ਵੀ ਆਉਂਦਾ ਦਿੱਲੀਓਂ ਦੱਖਣੋਂ ਆ ਕੇ ਬਹਿ ਜਾਂਦਾ ਡੱਫਣ ਨਾਲ ਇਹਦੇ, ਅਤੇ ਇਹ ਵੀ ਬੈਠਾ ਹੁਕਮ ਚਲਾਈ ਜਾਂਦਾ, ਆਖੇ ਲਿਆਓ ਗੰਢੇ ਚੀਰ ਕੇ ਲਿਆਓ ਦਾਲ ਤੱਤੀ ਕਰਕੇ, ਆਖੇ ਮੇਰੇ ਯਾਰ ਆ ਰੋਟੀ ਖਾ ਕੇ ਜਾਣਗੇ। ਲੈ ਤੂੰ ਪੈ ਜਾਂਦੀ ਅੱਗੋਂ ਚੱਕ ਕੇ ਵੇਲਣਾ, ਆਪੇ ਹਟ ਜਾਂਦੇ ਆਉਣੋ। ਐਂ ਕਦੇ ਹੁੰਦਾ? ਇਹ ਤਾਂ ਗੱਲਾਂ ਹੈ ਤੇਰੀਆਂ, ਨਾਲੇ ਭਾਈ ਇਹਨੂੰ ਵੀ ਤਾਂ ਚਾਅ ਚੜ੍ਹ ਜਾਂਦਾ ਸੀ ਜਦੋਂ ਕੋਈ ਆਉਂਦਾ ਸੀ, ਇਹਦੇ ਗੀਤ ਸੁਣਦਾ, ਇਹ ਤੋਂ ਗੀਤ ਮੰਗਦਾ, ਇਹਦੇ ਗੀਤ ਗਾਉਂਦਾ, ਸਾਨੂੰ ਵੀ ਖੁਸ਼ੀ ਹੁੰਦੀ ਸੀ। ਰੋਟੀ ਦਾ ਮੈਨੂੰ ਦੁੱਖ ਨਹੀਂ ਸੀ ਨਿਰਮਲਾ, ਜਿਹੋ ਜਿਹੀ ਰੁੱਖੀ ਮਿੱਸੀ ਹੁੰਦੀ ਭਾਵੇਂ 50 ਬੰਦੇ ਆਦ ਲੈਣ।
ਆਪਦੇ ਭੈਣ ਭਰਾਵਾਂ ਵਾਂਗੂ ਬਸ ਉਹ ਸ਼ਰਾਬ ਮਾੜੀ ਲੱਗਦੀ ਸੀ। ਸਾਰੀ ਉਮਰ ਮੈਂ ਇਸ ਬੰਦੇ ਦੇ ਹਾੜੇ ਕੱਢੇ ਵੀ ਇਹਨੂੰ ਛੱਡ ਦੇ ਮੇਰੀ ਸੌਕਣ ਨੂੰ, ਪਰ ਇਹਨੇ ਨਾ ਛੱਡੀ। ਹੁਣ ਬੁੱਢੇ ਬਾਰੇ ਛੱਡੇ ਚਾਹੇ ਨਾ ਛੱਡੇ, ਆਪਾਂ ਕੀ ਲੈਣਾ। ਜਵਾਕ ਜਹਾਨ ਹੋ ਗਏ, ਪੋਤੇ ਦੋਤੇ ਹੋ ਗਏ, ਤੁਰਿਆ ਫਿਰੇ ਨਹੀਂ ਛੱਡਦਾ ਨਾ ਛੱਡੇ, ਹੁਣ ਨਹੀਂ ਮੈਂ ਪਰਵਾਹ ਕਰਦੀ। ਬੇਬੇ ਇਹਦੇ 'ਚ ਬਾਪੂ ਦਾ ਕਸੂਰ ਨਹੀਂ, ਇਹ ਕੰਮ ਹੀ ਇਹੋ ਜਿਹਾ ਹੈ ਵੀ ਰਿਹਾ ਨਹੀਂ ਜਾਂਦਾ। ਤੂੰ ਐਂ ਦੱਸ ਬਈ ਗਾਉਣ ਵਾਲੇ ਕਿਹੜੇ ਕਿਹੜੇ ਇਹਦੇ ਯਾਰ ਸੀ, ਕਿਉਂ ਮੈਨੂੰ ਛੇੜਦਾ ਭਾਈ ਮੁੰਡਿਆ। ਭਲਾ ਗਾਉਣ ਵਾਲੇ ਵੀ ਕਿਸੇ ਦੇ ਯਾਰ ਹੁੰਦੇ ਆ? ਊਂ ਬਥੇਰੇ ਆਉਂਦੇ ਹੁੰਦੇ ਸੀ, ਹੇੜਾਂ ਦੀਆਂ ਹੇੜਾਂ, ਕਿਹਦਾ ਕਿਹਦਾ ਨਾਂ ਦੱਸਾਂ। ਨਾਲੇ ਦਾਰੂ ਪੀਣੀ, ਗੀਤੇ ਤੋਂ ਲੈ ਜਾਣੀ, ਰੋਟੀਆਂ ਖਾ ਕੇ ਆਉ ਜਾਣਾ। ਪਿੱਛੇ ਜੇ ਇਹਦੀ ਅੱਖ ਖਰਾਬ ਹੋ ਗਈ, ਅਖਬਾਰਾਂ 'ਚ ਵੀ ਖਬਰ ਆਈ ਸੀ। ਪੜ੍ਹੀ ਸੀ ਤੂੰ? ਕੋਈ ਨਹੀਂ ਆਇਆ। ਹਾਂ, ਆਹ ਮਾਣਕ ਅਤੇ ਛਿੰਦਾ ਟੱਬਰਾਂ ਸਮੇਤ ਆਉਂਦੇ ਰਹੇ ਆ, ਉਹ ਦੋਵੇਂ ਬਲਾਈ ਮੋਹ ਕਰਦੇ ਆ ਸਾਨੂੰ। ਮਾਣਕ ਦਾ ਮੈਂ ਵੀ ਬਹੁਤ ਕੀਤਾ, ਸਰਬਜੀਤ ਮਾਣਕ ਦੀ ਘਰਵਾਲੀ ਹੁਣ ਤੱਕ ਵਰਤਦੀ ਹੈ ਮੇਰੇ ਨਾਲ। ਉਹਦੇ ਦੋਨੇ ਜਵਾਕਾਂ ਦੇ ਜਣੇਪੇ ਮੈਂ ਕਰਵਾਏ ਸੀ, ਕੁੜੀ ਨੂੰ ਤਾਂ ਗੁੜਤੀ ਵੀ ਮੈਂ ਦਿੱਤੀ ਸੀ। ਜਿਉਂਦੇ ਵੱਸਦੇ ਰਹਿਣ ਭਾਈ, ਹੁਣ ਵੀ ਮਾਣਕ ਅਤੇ ਛਿੰਦੇ ਦੇ ਫੋਨ ਆਉਂਦੇ ਰਹਿੰਦੇ ਆ, ਦਿਨ ਤਿਉਹਾਰਾਂ ਨੂੰ ਵੀ ਆਉਂਦੇ ਜਾਂਦੇ ਆ ਭਾਈ, ਅਸੀਂ ਵੀ ਜਾਂਦੇ ਹਾਂ। ਜਾਂ ਪਾਲੀ ਵੀ ਆਉਂਦਾ ਹੁੰਦਾ ਦੈਤਵਾਲ ਵਾਲਾ, ਉਹ ਵੀ ਚੰਗਾ ਮੁੰਡਾ, ਸਾਡਾ ਦੋਨਾਂ ਦਾ ਭਾਈ ਮੋਹ ਕਰਦਾ ਉਹ ਵੀ। ਬਾਪੂ ਦੇ ਲਿਖੇ ਗੀਤ ਕਈ ਗਾਇਕਾਵਾਂ ਨੇ ਵੀ ਗਾਏ ਹੈ, ਉਹ ਵੀ ਆਉਂਦੀਆਂ ਜਾਂਦੀਆਂ ਹੋਣਗੀਆਂ। ਦੇਖ ਭਾਈ, ਐਂ ਤਾਂ ਗਾਉਣ ਵਾਲਿਆਂ ਨਾਲ ਕੁੜੀਆਂ ਚਿੜੀਆਂ ਵੀ ਆਉਂਦੀਆਂ ਸੀ, ਮੈਨੂੰ ਵੀ ਮਿਲਦੀਆਂ, ਬਲਾਈ ਚੰਗੀਆਂ ਵਿਚਾਰੀਆਂ। ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਨਰਿੰਦਰ ਬੀਬਾ, ਉਹਦੀ ਭੈਣ ਸਤਿੰਦਰ ਬੀਬਾ, ਹੋਰ ਕਈ ਮੇਰੇ ਨਾਲ ਵੀ ਬਥੇਰੀਆਂ ਗੱਲਾਂ ਕਰ ਲੈਂਦੀਆਂ, ਆਪਦੇ ਭੈਣਾਂ ਭਰਾਵਾਂ ਵਾਂਗੂ। ਬੇਬੇ ਸੱਚ ਦੱਸੀ, ਇੱਦਾਂ ਦੇ ਕੰਮ 'ਚ ਕੋਈ ਖੱਟੀ ਵੀ ਹੈ ਕਿ ਨਹੀਂ? ਖੱਟੀ ਕਿਉਂ ਨਹੀਂ, ਬੰਦਾ ਭਾਈ ਆਪਦੇ ਜਿਵੇਂ ਕਹਿੰਦੇ ਹੁੰਦੇ ਆ ਬਈ ਇਮਾਨ 'ਤੇ ਰਹੇ, ਬਥੇਰੀ ਬਰਕਤ ਹੈ ਇਸ ਕੰਮ 'ਚ। ਸਾਡੇ ਘਰ ਦੋ ਟਾਈਮ ਦੀ ਰੋਟੀ ਮਸਾਂ ਪੱਕਦੀ ਸੀ, ਛੋਟਾ ਜਿਹਾ ਘਰ ਸੀ, ਇਹਦੀ ਤਨਖਾਹ ਨਾਲ ਤਾਂ ਗੁਜ਼ਾਰਾ ਹੀ ਔਖਾ ਹੁੰਦਾ ਸੀ। ਭਾਈ ਗੀਤਾਂ ਦੇ ਪੈਸੇ ਮਿਲਣ ਲੱਗੇ, ਸੁੱਖ ਦਾ ਸਾਹ ਆ ਗਿਆ। ਘਰ 'ਚ ਇਹੀ ਵੱਡੇ ਸੀ ਸਾਰਿਆਂ ਤੋਂ, ਭੈਣ ਭਰਾਵਾਂ ਨੂੰ ਵਿਆਹਿਆ, ਲੈਣ ਦੇਣ ਲਾਇਆ, ਅੱਜ ਸੁਖੀ ਵੱਸਦੇ ਹਾਂ ਅਸੀਂ। ਭਾਈ ਕਦਰ ਕਰਨ ਵਾਲੇ ਬਥੇਰੀ ਕਰਦੇ ਆ ਕਲਾ ਦੀ, ਆਹ ਵਲੈਤ ਵਾਲਾ ਸੌਖਾ ਦੇਖ ਲੈ, ਹਰ ਸਾਲ ਟਿਕਟ ਭੇਜ ਦਿੰਦਾ, ਮੈਨੂੰ ਵੀ ਦਿਖਾਤੀ ਉਹਨੇ ਵਲੈਤ ਐਤਕੀ, ਨਾਲੇ ਇਹਦੀ ਪੈਨਸ਼ਨ ਵੀ ਲਾਈ ਵੀ ਆ, ਕਦੇ ਪੈਸੇ ਭੇਜ ਦਿੰਦਾ। ਉਦੋਂ ਦੇ ਗੀਤਾਂ ਦੇ ਪੈਸੇ ਕੰਪਨੀਆਂ ਵਾਲੇ ਹੁਣ ਤੱਕ ਭੇਜੀ ਜਾਂਦੇ ਆ, ਹੋਰ ਖੱਟੀ ਕੀ ਹੋਵੇ? ਬੰਦਾ ਕੰਮ ਨੇਕ ਦਿਲੀ ਨਾਲ ਕਰੇ, ਮਿਹਨਤ ਦਾ ਮੁੱਲ ਮਿਲਦਾ ਭਾਈ। ਬੇਬੇ ਜਦੋਂ ਤੂੰ ਪੇਕੇ ਜਾਂਦੀ ਸੀ, ਤੈਨੂੰ ਆਂਢਣਾ ਗੁਆਂਢਣਾ ਪੁੱਛਦੀਆਂ ਹੋਣਗੀਆਂ ਬਾਪੂ ਬਾਰੇ, ਬਥੇਰੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ। ਤੂੰ ਬਾਪੂ ਬਾਪੂ ਕਰੀ ਜਾਣਾ ਇਹਨੂੰ ਹੁਣ, ਉਦੋਂ ਤਾਂ ਇਹ ਤੈਥੋਂ ਵੀ ਬਣਦਾ ਠਣਦਾ ਸੀ। ਤੂੰ ਆਖੇਂਗਾ ਕਿਹੋ ਜਿਹੀਆਂ ਗੱਲਾਂ ਕਰਦੀਆਂ ਬੇਬੇ, ਪਿੰਟ ਸ਼ਰਟ 'ਚ ਇਹ ਵਲ ਨਹੀਂ ਸੀ ਪਹਿਣ ਦਿੰਦਾ, ਪੋਚਵੀਂ ਪੱਗ ਬੰਨ੍ਹ ਕੇ ਨਿਖਰ ਕੇ ਰਹਿੰਦਾ ਸੀ। ਤੈਨੂੰ ਕਦੇ ਫੋਟੋਆਂ ਦਿਖਾਊਂ ਕਿਵੇਂ ਸੁਰਮਾ ਜੱਚਦਾ ਹੁੰਦਾ ਸੀ ਇਹਦੀਆਂ ਅੱਖਾਂ 'ਚ, ਨਾਲੇ ਰਕਾਟਾਂ 'ਚ ਇਹਦਾ ਨਾਂ ਬੋਲਣਾ ਦੇਵ ਤਰੀਕਿਆਂ ਵਾਲਾ। ਜਦੋਂ ਪੇਕੇ ਮੈਂ ਜਾਣਾ, ਹਰ ਕੋਈ ਪੁੱਛਦਾ ਰਹਿੰਦਾ ਕਿਵੇਂ ਲਿਖਦਾ ਹੈ, ਕਿੱਥੇ ਬਹਿ ਕੇ ਲਿਖਦਾ ਹੈ, ਕਿਵੇਂ ਗੱਲਾਂ ਕਰਦਾ। ਮੈਂ ਵੀ ਸਭ ਦੱਸਦੀ ਹੁੰਦੀ ਸੀ, ਜਦੋਂ ਕੋਈ ਕੁੜੀ ਚਿੜੀ ਮਖੌਲ 'ਚ ਪੁੱਛਦੀ, ਮੈਂ ਤਾਂ ਭਾਈ ਝਾੜ ਦਿੰਦੀ ਸੀ ਵੀ ਤੂੰ ਕੀ ਲੈਣਾ ਨਹੀਂ, ਜਿੱਦਾਂ ਮਰਜ਼ੀ ਗੱਲਾਂ ਕਰੇ। ਕਈ ਹੁੰਦੀਆਂ ਨਾ ਨਿਰਮਲਾ ਐਵੇਂ ਵਧਾ ਚੜ੍ਹਾ ਕੇ ਉੱਗਦੀਆਂ ਪਤਾਲ ਗੱਲਾਂ ਕਰਨ ਵਾਲੀਆਂ, ਆਪਾਂ ਨੂੰ ਨਹੀਂ ਆਉਂਦੀਆਂ ਬਹੁਤੀਆਂ ਚੁਸਤ ਚਲਾਕੀਆਂ ਕਰਨੀਆਂ। ਅੱਛਾ ਇੱਕ ਗੱਲ ਦੱਸ ਬੇਬੇ, ਸੱਚੋ ਸੱਚ ਬਈ ਬਾਪੂ ਨੇ ਕੋਈ ਆਪਦੇ ਇਸ਼ਕ ਮੁਸ਼ਕ ਦੀ ਗੱਲ ਤੈਨੂੰ ਦੱਸੀ ਹੈ? ਪਟਮੇਲੀ ਪੈਣਾ, ਐਵੇਂ ਪੁੱਠੀਆਂ ਗੱਲਾਂ ਕਰਦਾ ਤੂੰ, ਵੇ ਗੱਲ ਸੁਣ। ਤੂੰ ਰੋਜ਼ 20 ਥਾਵਾਂ 'ਤੇ ਧੱਕੇ ਖਾਂਦਾ ਹੈ, ਜਾ ਕੇ ਦੱਸਦਾ ਹੁੰਦਾ ਆਪਦੀ ਬਹੂ ਨੂੰ? ਇਹ ਮਰਦ ਜਾਤ ਤਾਂ ਹੈ ਹੀ ਇਹੋ ਜਿਹੀ। ਮੇਰਾ ਮਤਲਬ ਬੇਬੇ, ਮਤਲਬ ਮੈਂ ਸਭ ਸਮਝਦੀ ਹਾਂ, ਇੰਨੀ ਭੋਲੀ ਨਾ ਸਮਝ ਮੈਨੂੰ। ਲੈ ਭਾਈ ਨਿਰਮਲਾ, ਜੇ ਤੂੰ ਪੁੱਛ ਹੀ ਲਿਆ ਤਾਂ ਦੱਸਾਂ ਤੈਨੂੰ, ਪਰ ਗੱਲ ਗਾਹ ਨਾ ਕਰੀ, ਇਹਦੇ ਕੋਲ ਵੀ ਨਾ ਕਰੀ, ਫਿਰ ਬੁੜਕੂ ਮੈਨੂੰ ਪਊ ਟੁੱਟ ਟੁੱਟ ਕੇ। ਤੈਨੂੰ ਦੱਸਦੀ ਹਾਂ, ਇੱਕ ਨਾ ਲੰਮੋ ਜੀ ਮਾਸਟਰ ਨੇ ਭਾਈ ਇੱਥੇ ਆਇਆ ਕਰੇ, ਕਿਤੇ ਕਿਤੇ ਇਹਨੂੰ ਨਾਲ ਲੈ ਜਾਇਆ ਕਰੇ। ਮਹੀਨਾ ਦੋ ਮਹੀਨੇ ਤਾਂ ਮੈਂ ਦੇਖਿਆ,
फिर सोचिया भी ये ना तो कोई गाउण वाली आ ना लिखण वाली, नाल जुड़ जुड़ के गल्लां करिया करे। पटमेली पैणी ये भी कदे इनू तत्ती चाह फड़ावे, कदे ठंडी करके देवे। भाई मैनू दाल च कुछ काला लग्या ते किसे पास्यों खबर मेरे कन्नी पै गई भी ये लुधियाने उहदे नाल घूमदा रहिंदा। मैं फिर निर्मला एक दिन जेरा जिहा करके पुछ लिया भी ये कौन आखे मेरी फैन है। मैनू भाई पता ना लगे, मैं क्या सीधा होके दस भी तेरी लगती की है। आखे तू चुप कर, कलाकारां दे मित्र बेली हुंदे है। भाई मैनू लग गई अग जदों आई ना आथणे वलजे खांदी, बस फिर जो मेरे मूँह च आया मैं तो उगलता अग वांगू। ओनी पैरी मुड़ती अज तक नहीं करे आई, बार भाई मिलती आ जा नहीं ये तो रब जानदा, पर इस वेड़े च नहीं मैं फड़न दिती। लै मैनू तो होर ही पासे ला के बह गया, तू गल्लां गल्लां च लिया मैं रोटी बनावा तेरे वास्ते। रोटी नू की है बेबे, तू आए दस भी बापू का सुभा किहो जिहा। सुभा तो भाई बाला चंगा है, कदे कदे गुस्से भी हो जाता है, घूरदा घपदा भी है, पर दिल का चंगा है। मेरा दुख नहीं देख सकता, मेरा की किसी नू भी दुखी नहीं देख सकता। है सच्ची गल है भाई, बंदा तो यह रब वर्गा है जे पीवे ना। ते बेबे उठ के तुर पई। अठवां भाग कहानीकार हरदेव दिलगीर। सुरत संभालदियां देव नूं पंजाबी दे प्रमुख नावलकार ते कहानीकार सरदार हरी सिंह दिलबर दी असीस मिली। साहित्यक गुड़ती दे नाल नाल हरदेव सिंह तों हरदेव दिलगीर भी दिलबर साहब ने बनाया। बाल कवितावां ते लेख लिखण तों अगले टंबे ते चढ़दियां दिलगीर कहानियां वल हो गया। कहानी बुणन दी सूझ ने देव नूं दिनां विच चर्चित कर दिता, जदों उहदियां पहलियां कहानियां कहानी जगत विच प्रवान हो गईयां। अमृतसर तों छपदे अमर कहानियां वर्गे रसाले विच कहानीकार दा छपना एक प्रमाण पत्र सी। जगराओं तों छपदे आशा रसाले दी संपादकी करनी देव लई होर भी सहाई हो गई। देव ने चार कहानी संग्रहां रोही दा फुल, जिहदी बांह फड़िए, इक सी कुड़ी अते जैलदारनी राहीं 50 तों वध कहानियां लिखियां। उहदी हर कहानी दी चर्चा हुई है। उगे दार्शनिक करतार सिंह शमशेर ने उहदे पहले कहानी संग्रह रोही दा फुल दी भूमिका विच लिखिया है कि मैं हरदेव दीयां कहानियां नूं पढ़िया है, इह हर कहानी विच ढुकवें नतीजे कढ़न विच सफल रहा है। जेकर इहने अपना ਇਹ ਉੱਦਮ ਇਸੇ ਤਰ੍ਹਾਂ ਸ਼ੁਰੂ ਰੱਖਿਆ ਤਾਂ ਛੇਤੀ ਹੀ ਇਹ ਇੱਕ ਚੰਗਾ ਸਫਲ ਕਹਾਣੀਕਾਰ ਬਣ ਸਕੇਗਾ। ਹਰਦੇਵ ਸਿੰਘ ਕਹਾਣੀਕਾਰਾਂ ਵਾਲੇ ਸਭ ਗੁਣ ਮੌਜੂਦ ਹਨ, ਲੋੜ ਸਿਰਫ ਆਪਣੇ ਹੁਨਰ ਨੂੰ ਪੱਕਿਆਂ ਕਰਨ ਦੀ ਹੈ ਅਤੇ ਆਪਣੀ ਲਗਨ ਨੂੰ ਵਧੇਰੇ ਪ੍ਰਬਲ ਕਰਨ ਦੀ। ਦੇਸ਼ ਦੀ ਵੰਡ ਸਮੇਂ ਦੇ ਅਣਮਨੁੱਖੀ ਕਾਰਨਾਮੇ ਹਰਦੇਵ ਦੀ ਸੁਰਤ ਵਿੱਚ ਸਾਂਭੇ ਪਏ ਹੈ। ਵੱਢ ਟੁੱਕ, ਚੀਕ ਚਿਹਾੜਾ, ਵਫਾਦਾਰੀਆਂ, ਦੋਸਤੀਆਂ ਅਤੇ ਰਿਸ਼ਤਿਆਂ ਦਾ ਘਾਣ ਹੁੰਦਾ ਉਹਨੇ ਦੇਖਿਆ। ਧਰਮ ਦੀ ਆੜ ਹੇਠ ਬਹਿੰਦਾ ਖੂਨ ਅਤੇ ਕੱਟੜ ਪੰਥੀਆਂ ਵੱਲੋਂ ਮਸਲੀਆਂ ਕੋਮਲ ਭਾਵਨਾਵਾਂ ਦੀ ਚੀਕ ਉਹਦੇ ਕੰਨਾਂ ਨੇ ਸੁਣੀ ਹੈ। ਉਹਦੀਆਂ ਪਹਿਲੀਆਂ ਕਹਾਣੀਆਂ 'ਚ ਇਸ ਚੇਤੇ ਦਾ ਅਸਰ ਕਿਤੇ ਨਾ ਕਿਤੇ ਜ਼ਰੂਰ ਪਿਆ। ਉਹਦੀ ਕਹਾਣੀ ਕੇਸੂ 47 ਦੇ ਸੰਤਾਪ ਨੂੰ ਹੰਡਾਉਂਦੇ ਪਾਤਰਾਂ ਦੀ ਮੂੰਹ ਬੋਲਦੀ ਤਸਵੀਰ ਹੈ। ਕੇਸੂ ਦੇ ਦਰਖਤ ਹੇਠਾਂ ਕਬਰ ਪੁੱਟ ਕੇ ਬਚਪਨ ਦੇ ਜਿਗਰੀ ਯਾਰ ਬਸ਼ੀਰ ਦੀ ਲਾਸ਼ ਨੂੰ ਦੱਬਣ ਵਾਲਾ ਉਹ ਖੁਦ ਕਹਾਣੀ ਦਾ ਨਾਇਕ ਹੈ, ਜਿਹੜਾ ਬਾਅਦ ਵਿੱਚ ਕੇਸੂ ਦੇ ਪੱਤਿਆਂ ਅਤੇ ਟਹਿਣੀਆਂ ਨਾਲ ਬਸ਼ੀਰੇ ਦੀਆਂ ਯਾਦਾਂ ਸਾਂਝੀਆਂ ਕਰਦਿਆਂ ਉਮਰ ਦੇ ਪਲਾਂ ਦੀ ਕੜੀ ਸੋਕੜੀ ਸੀ ਕਰਦਾ ਹੈ। ਇਸ ਕਹਾਣੀ ਵਿੱਚ ਉਹਨੇ ਪਿੰਡ ਦੀ ਸੱਭਿਆਚਾਰਕ ਦਿੱਖ ਦਾ ਚਿਤਰਨ ਵੀ ਖੂਬਸੂਰਤੀ ਨਾਲ ਕੀਤਾ ਅਤੇ ਪੇਂਡੂ ਭਾਈਚਾਰੇ ਦੀ ਅਹਿਮੀਅਤ ਨੂੰ ਉਜਾਗਰ ਵੀ ਕੀਤਾ। ਵੈਸੇ ਵੀ ਉਹਦੀਆਂ ਕਹਾਣੀਆਂ ਵਿੱਚ ਪੇਂਡੂ ਵਾਤਾਵਰਣ ਦਾ ਚਿਤਰਨ, ਪਿੰਡਾਂ ਦੇ ਰਾਹ, ਪਗਡੰਡੀਆਂ, ਆਲਾ ਦੁਆਲਾ ਸਾਫ਼ ਨਜ਼ਰ ਆਉਂਦਾ ਹੈ। ਚੰਗੇ ਮਾੜੇ ਲੋਕਾਂ ਦੇ ਮੁਹਾਂਦਰੇ ਸਿਰਜਣ ਦਾ ਉਹਨੂੰ ਵੱਲ ਹੈ।
उस वल्लों लिखियां कहानियां रोटी मां दा मुंशी रूही दा फुल ते तुंबे नू बुड़कन दे साडे सामने नित वापरन वालियां घटनावां हन जिन्हां राहीं उहने दुखां औकड़ां मजबूरियां नाल भरे समाजिक जीवन दा चित्रण कीता है। देव ने अपनियां कहानियां विच औरत प्रति समाजिक वर्तारे दी बात भी पाई है। औरत दी समाजिक बराबरी दी गल तोरदा अपनी कहानी जुत्ती च एक थां देव नायक राहीं कहिंदा है, जिहड़े आदमी औरत नूं जुत्ती आखदे ने उह आप छित्तर ने छित्तर, क्योंकि जुत्ती दे पेट विचों तां छित्तर ही जमणे ने। आदमी तां औरतां ही जम सकदियां ने। जात पात ते उच नीच नूं ठोकर दी उहदी कहानी तूं भी बदल जा बाबा दा नायक धीरा एक थां सवाल करदा है, जिन्हां नूं तुसीं चमार कहिंदे हो कि इहनां दा शरीर तुहाडे वर्गा नहीं, कि इहनां दी शकल तुहाडे वर्गी नहीं, इहनां दा सब कुछ तुहाडे वर्गा है, ये तुहाडे भाई ने सके भाई, पर तुसीं इहनां नूं अपने तो नीवें क्यों समझदे हो। खूह तो पानी भर लैण तुहाडा खूह पिटिया गया, चौंके उपर चढ़ जाण चौंका पिटिया गया समझ लैंदे हो, पर जदों इह तुहाडे खेतां विच मक्कियां कणकां गुड्डदे ने पट्ठे वढ़दे ने कि इह खेत नहीं पिट जांदे, कि इह फसलां नहीं पिटियां जांदियां। उहदी कहानी रोटी जिंदगी चौंदे चंगे माड़े दिनां दा हवाला दिंदी, दुख तकलीफां झलण दी हल्लाशेरी दिंदी है। रूही दा फुल कहानी राहीं देव ने मुहब्बत दे वगदे दरियावां दी पवित्रता नूं पेश करदिआं पाक रिश्तियां नूं जिंदाबाद किया है। एक सी कुड़ी तेरी सजड़ी सजरी पैड दा रेता चुबारे वाली, एक तेरी जिंद बदले मेरी रशीदा समेत किन्नियां ही कहानियां मुहब्बती राहां ते चलण वालियां दी समाजिक रोड़ियां नाल टक्कर पेश करदियां होईयां प्रीत दा सुनेहा दिंदियां हन। चन्नणा जोरो जगा लै ती तीमी मानी ते तेरी चिट्ठी कहानियां राहीं देव ने औरत मन दी पीड़ा नूं उजागर कीता है। ती कहानी विच जदों धनकुर सोचदी है कि ती बनना भी गुनाह ही है, पुत दे 100 चा लाड ती दा कोई चा नहीं करदा, कोई लाड नहीं लड़ाउंदा, जदों भंते तो छोटा जम्मिया सी मेरे तां इहदी मरन वाली दादी ने लागियां नूं भर भर परातां दित्तियां सी दाणियां दियां। दाई नूं जिहड़ी इहदे जम्मण मौके मेरे कोल सी उहनूं तैह भन्नणा कुड़ता लीड़ा दसां दा नोट धूरी होई कड़ाही चिड़ी दी जीभ वर्गी कणक दी दे दित्ती सी। जदों रखी मरासण ने दर उत्ते सेहरा बन्निया सी तां नवीं फुलकारी लै के गई सी, नाले 5 रुपये ते छन्ना गुड़ दा। इहदे प्यो दी किहड़ा धरती ते अड्डी लगदी सी, पुत वाला बन के उदन उन्हें सारे पिंड नूं शराब पिलाई सी। जदों इहदा 13वां कीता तां सारे पिंड नूं कड़ाह दे परे फेरे सी। मैनू पूरे धड़ी घिओ दी पंजीरी रला के दित्ती, पर जदों आ विचारी भंतो जम्मी, जम्मण वेले दाई ने जदों इहनूं देखिया सी तां उदों ही कहिण लग पई, लै आ गया पत्थर। इहदी दादी कहिंदी मेरा पुत तां हुणे ही कबीलदार हो गया, इहदा प्यो भी तां मेरे नाल पूरा महीना नहीं सी सिद्धे मूँह बोलिया, मेरा इहो कसूर सी ना कि मैं धी जम दित्ती सी। देव ने धनकुर राहीं अपने मन दी गल कीती है। औरत दी समाजिक होंद ते बेवसी नूं देव ने अपनियां कहानियां राहीं कई दृष्टिकोणां तों पेश कीता। दूजे पासे जैलदारनी कहानी दी नायिका वर्गियां औरतां राहीं देव ने औरत दी दलेरी ते परिवार प्रति चेतना नूं उजागर कीता है। असल विच देव ने अपने पिंड दीयां गलियां टोबियां खेतां च खेडदियां मापियां ते घर परिवार ते होर रिश्तेदारियां च विचरदियां जो देखिया उहनूं अपनियां कहानियां राहीं पेश करन दी कोशिश कीती है। अजिहियां घटनावां नूं घड़ के कहानी विच पेश करन दा देव नूं वल है। अपनी अनोखी प्रतिभा राहीं पंजाबी दे चर्चित समर्थ ते सिरमौर कहानीकारां विच आ जाणा कोई छोटी गल नहीं सी। उस वक्त देव दे कहानी जगत विच होए दाखले नूं उस वक्त पंजाबी दे सिरमौर कथा
आलोचकों ने शुभ शगन दसिया ते देव नू जी आया क्या। टैंपरेस मैगजीन दे संपादक हरदेव सिंह गिल ने एक थां स्पष्ट लिखिया है कि इन्नी गल मैं विश्वास नाल आखदा कि हरदेव इस्त्री दिल दीआं पीड़ां नू लिखण विच सफल रहा है। ज्ञानी हरी सिंह दिलबर ने एक सी कुड़ी कहानी संग्रह की भूमिका विच लिखिया है। इहदे बयान विच इन्नी ताकत है कि कई बार पाठक दीआं अखां विच हंझू झलक आउंदे ने ते कदे हासे डुल डुल पैंदे हन। भरमां ते वहमां बारे पेंडू लोकां दी जीवन कथा नू उहनां दी अपनी बोली विच बयान करना बेमिसाल है। इन बिन सावां असर पाठक उत्ते पाउण दी खातर ते उस माहौल विच पाठक नू लै जाण दी खातर जिथे आप पहुंचया हुंदा है हरदेव शब्दां दी तोड़ भन करन तों वी बेसंकोच हो जांदा है। सठवियां दे दौर विच देव अपनी इस कहानी कहण दी कला करके चर्चा विच सी। साहित्यक रसालियां ते कहानी दरबारां दी शान सी। उन्हां वेलियां च भाई चतर सिंह जीवन सिंह अमृतसर वालियां वल्लों मेहनताना दे के छापना एक प्राप्ति सी ते स्थापति दा प्रमाण सी। पिछे जे हरदेव दी कहानी कला दी गल चली तां अज दे सिरमौर कहानीकार वरियाम संधु ने कहा कि लगभग 3.5-4 दहाके पहलां दी गल होएगी, हुण पक्का याद भी नहीं, कि हरदेव दलगीर दी जिहड़ी कहानी मैं पढ़ी उहदा नाम मीतो सी। मेरे चेते च कुछ खिड़िया पिया है कि इह कहानी मुहब्बत दे विछोड़े दे विशे दुआले बुणी होई सी। इस विचली मुहब्बत दी कशिश ते शिद्दत ने ते बिरहा दा वैराग अज भी मैनूं महसूस हो रिहा है। अजिहा चिरजीवी प्रभाव उहो लेखक ही सिरज सकदा है जिन्हों लिखण दी जाच होवे। दिलगीर अजिही जाच दा जाणू लेखक है। इह जाच कईआं नूं उमर भर लिखदे रहण पिछों भी नसीब नहीं हुंदी। जे चढ़दी जवानी दे दिनां विच चिरजीवी प्रभाव सिरजण वाली कहानी हरदेव दिलगीर लिख सकदा सी तां जे उह लगातार कहानियां लिखदा रहिंदा तां खबरे अज उह साडी जुबान दा किड्डा कु वड्डा कहानीकार बन गया हुंदा। इस विच रता भी शक दी गुंजाइश नहीं कि जे देव कहानी वाले पास्यों मोड़ा ना खांदा तां अज पंजाबी कहानी संसार विच पोटियां ते गिने जाण वाले समर्थ कहानीकारां विचों इक हुंदा। वैसे पंजाबी कहानी संसार दी हर बैठक विच हरदेव दिलगीर दा जिक्र हुंदा रहेगा।